शौकी कबूतरबाज देख रहे सारे ही दर्शक वीर का बहुत बहुत धन्यवाद तो सारे वीर सत श्री अकाल। तो बई जी अज पहुँचे हैं मासी के पिंड जिथों के स्टार कबूतरबाज जी की पहला आप इंटरव्यू की है बई हरदीप डिखा वाला उन्होंने घर पहुँचे हैं। तो अज बई बधाई का पात्र आ क्योंकि बई का एक वीर चेला बन आया तो उन्होंने आप गलबात करा तो बई में सन्मानित किस हिसाब ना करना की गलबात होनी है सारी आप हरदीप बई ने गल करा तो कुछ होर अपने स्टार खिडारी जिहड़े इत्थे पहुँचे हुए उन्होंने भी गलबात करा बई जी। तो करदे आ गल बई जी सब तो पहला हरदीप बई जी दे नाल। तो बई जी सत श्री अकाल। सत श्री अकाल बई जी। तो सारा का मेरे भरावां दे नाल अपने नगर जाण दा सारा का तहे दिलों बई जी धन्नवाद करदे आ। जिन्ने भी भरा अपने पहुँचे गए कुछ अपने वीरां तों नहीं पहुँचा गया जिवें कि अपना बई जी पिंदर हिम्मतपुरा बेकी अहमदपुरा दुला चन्न नाल अपना चेला ही हैगा उन्हां तों नहीं पहुँचा गया। तो वह ब्याह के कारण तो होरां दा बाईआं दा यार अपने घर आउण ते यार इन्हां दी टीम दा बई जी तहे दिलों बई जी धन्नवाद करदे। तो बाकी हुण आपां गल्लबात करांगे जिन्ने अपने पवन ते सज्जन इत्थे आए हुए आ सारे वीरां नाल गल्लबात करांगे। तो बई जी अपना नाम तो किहड़े पिंड आए हो जरूर दस्सो। नाम मेरा विक्की आ बई पिंड अपना कौणी गौंगी हरदीप दे असीं चेले बन आए हां। बाई जी जवाब दिंदा सीगा सानू दो महीने जवाब दिंदे रहे भी असीं चेला किसे नूं पाउंदे नहीं जी। ठीक है जी। पर मैं कहे इन्हां नूं कहा भी चेला मैं थोड़ा ही पैणा जे पैणा तां नहीं होर नहीं किसे दा जे असीं बाजियां छड्डांगे जां हारांगे ते असीं इह गल कहांगे असीं तां हरदीप दे चेले आ ते तुहानूं शर्म है जां सानूं जता दिओ ते जां हरा दिओ ते असीं अज चेला बन आए हां बाई जी दे। ठीक है बाई जी। ते हुण बाई अपने नाल नाजू पीरकोट जिन्हों तुम बकायदा जानते हो बई जी तो गलबात करा बई जी। हाँ जी बई बहुत बहुत धन्यवाद जी बई दे चेले बन के गए जी। हाँ जी बहुत बहुत दोनों बधाइया जी। ठीक है बई जी। तो इधर बई जी ने गल करा। हाँ जी बई जी अपना नाम बची अकली है बची अकली है बई जी। बाकी इस वीर भी तुम जानते हो बकायदा है ना तो इंटरव्यू बई दया आईया हुई गे तो की कहना चाहोगे बई जी। बधाइया भाई इन्होंने गुरु चेले दया बन दया। ठीक है बई जी। हाँ जी बई जी सत श्रीकाल जी। सत श्रीकाल बई जी। हाँ जी बई कौनी है दीप कौनी मेरा नाँ जी। हाँ जी। तो बई जी ने खेड़ सानू दसी सी पिछले कबूतर साढ़े चंगे उड़े आ जी वधिया 12-13 बाइया छड़िया जी। तो जिन्हां विचों असी 12-13 बाइया जित्ते हैं जी 5-6 बाइया मगरले कबूतर साढ़े कबूतर हैले जाते सीगे जी तो वह भी बहुत चंगे उड़े साढ़ा बह के कोई कबूतर नहीं हैले खेड़ बहुत वधिया बई दी। धन्यवाद बई दा। ऐतकी भी असी ਵਧੀਆ ਬਾਈਆਂ ਜਿੱਤਾਂਗੇ ਜੀ ਪਹਿਲੀਆਂ ਜੀ ਕਹਿੰਦੇ ਹਾਂ ਛੱਡਾਂਗੇ ਅਤੇ ਜਿੱਤਾਂਗੇ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਦੇ ਚੇਲੇ ਬਣੇ ਹੋਏ? ਬਾਈ ਦੇ ਚੇਲਾ ਜੀ ਜੇਈ ਕੌਣੀ ਬਣ ਕੇ ਗਿਆ ਸੀਗਾ ਜੀ ਮੈਂ ਉਹਨਾਂ ਦੇ ਨਾਲ ਕਬੂਤਰ ਡਾਉਣਾ। ਠੀਕ ਹੈ ਜੀ। ਅਤੇ 8-9 ਮਹੀਨੇ ਹੋਏ ਜੀ ਜਦੋਂ ਦੇ ਅਸੀਂ ਬਾਈ ਜੀ ਨਾਲ ਜੁੜੇ ਹਾਂ ਸਾਰੀਆਂ ਬਾਈਆਂ ਹੀ ਜਿੱਤੀਆਂ ਜੀ ਤਕਰੀਬਨ। ਇਸ ਤੋਂ ਪਹਿਲਾਂ ਬਾਈ? ਇਸ ਤੋਂ ਪਹਿਲਾਂ ਤਾਂ ਅਸੀਂ ਆਪਦੀ ਖੇਡ 'ਤੇ ਛੱਡਦੇ ਸੀਗੇ ਜੀ ਕੋਈ 10 ਬਾਈਆਂ ਛੱਡ ਲਈਆਂ ਜੀ 3 ਜਿੱਤ ਗਏ ਜੀ ਬਾਕੀ ਸਾਰੀਆਂ ਹਾਰ ਜਾਂਦੇ ਜਦੋਂ ਦੇ ਬਾਈ ਜੀ ਨੇ ਸਿਰ 'ਤੇ ਹੱਥ ਆਈ ਆਪਣੇ ਬਹੁਤ ਵਧੀਆ ਬਾਈਆਂ ਜਿੱਤੇ ਜੀ ਦੇ ਹੱਥ ਪਾ ਪਾ ਜਿੱਤੇ ਹੈ ਜੀ। ਠੀਕ ਹੈ ਬਾਈ ਜੀ। ਅਤੇ ਬਾਈ ਜੀ 'ਚ ਕੀ ਦੇਖਿਆ ਬਾਈ ਤੁਸੀਂ ਕਿੱਥੇ ਦੇਖਿਆ ਬਾਈ ਨੂੰ ਕਿੱਥੇ? ਬਾਈ ਜੀ ਦੇ ਪਹਿਲਾਂ ਮੈਂ ਖੇਡ ਨੂੰ ਮੰਨਦਾ ਨਹੀਂ ਸੀਗਾ ਜੀ ਮੈਂ ਆਪਦੀ ਖੇਡ 'ਤੇ ਰਹਿੰਦਾ ਸੀ। ਠੀਕ ਹੈ ਜੀ। ਉਦੋਂ ਬਾਅਦ ਬਾਈ ਜੀ ਕਹਿੰਦਾ ਤੂੰ ਮੇਰੇ 'ਤੇ ਵਿਸ਼ਵਾਸ ਤਾਂ ਕਰਕੇ ਵੇਖ ਫਿਰ ਆਪਾਂ ਅੱਖਾਂ ਮੀਚ ਕੇ ਵਿਸ਼ਵਾਸ ਕੀਤਾ ਜੀ ਜਿੱਥੇ ਹੀ ਬਾਈ ਛੱਡਦੇ ਸੀ ਜਿਵੇਂ ਬਾਈ ਜੀ ਨੇ ਕਿਹਾ ਵੀ ਐਂ ਕਬੂਤਰ ਇਸ ਵੇਲੇ ਆਪਣਾ ਐਂ ਕਰੂਗਾ ਇਸ ਵੇਲੇ ਐਂ ਕਰੂਗਾ ਉਵੇਂ ਹੀ ਉੱਡਿਆ ਜੀ। ਠੀਕ ਹੈ ਜੀ। ਬਹੁਤ ਚੰਗੇ ਕਬੂਤਰ ਉੱਡੇ ਜੀ। ਬਹੁਤ ਚੰਗੇ ਉੱਡੇ। ਹਾਂਜੀ ਠੀਕ ਹੈ ਬਾਈ ਜੀ। ਅਤੇ ਅੱਗੇ ਆਪਾਂ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ ਕਿਹੜੇ ਪਿੰਡ ਬਾਈ ਜੀ? ਸਤਿ ਸ਼੍ਰੀ ਅਕਾਲ। ਪਿੰਡ ਕੌਣੀ ਹੈ ਜੀ? ਨਾਮ ਮੇਰਾ ਜੁਗਨੂ ਹੈ ਜੀ। ਇਕੱਠੀ ਆ ਨਾਲ ਇਕੱਠੀ ਹੋ। ਠੀਕ ਹੈ। ਹਾਂਜੀ ਬਾਈ ਜੀ ਮੈਂ ਵੇ ਨਾ ਨਾਲੀਆਂ। ਕੀ ਨਾਮ ਆ ਜੀ? ਗੋਰੀ ਆਪਣਾ ਨਾਮ ਜੀ। ਗੋਰੀ ਤੁਹਾਡਾ ਨਾਮ ਆ ਨਾ? ਠੀਕ ਹੈ ਬਾਈ ਜੀ ਧੰਨਵਾਦ। ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਬਾਈ ਕਿਹੜੇ ਪਿੰਡੋਂ ਆਏ ਹੋ? ਕੀ ਨਾਮ ਆ? ਪਿੰਡ ਬਾਈ ਜੀ ਆਪਣਾ ਹੈਗਾ ਲੰਮਾ ਜੱਟਪੁਰਾ। ਠੀਕ ਹੈ ਜੀ। ਅਤੇ ਜੀਰੇ ਮੇਰਾ ਢਾਬਾ ਹੈ ਉਹ ਬਾਈ ਜੀ ਦੇ ਸਹੁਰੇ ਆ ਉੱਥੇ ਕੁਲਦੀਪ ਦੇ ਜਿਹੜਾ ਅੱਜ ਚੇਲਾ ਪੈਣ ਆਇਆ। ਠੀਕ ਹੈ ਬਾਈ। ਸਾਡਾ ਆਪਸ ਵਿੱਚ ਬਹੁਤ ਪ੍ਰੇਮ ਹੈ। ਠੀਕ ਹੈ ਬਾਈ ਜੀ। ਹਾਂਜੀ। ਅਤੇ ਕੀ ਕਹਿਣਾ ਚਾਹੋਗੇ ਜੀ ਇਹਨਾਂ ਨੂੰ? ਬਹੁਤ ਬਹੁਤ ਬਾਈ ਜੀ ਉਹਨਾਂ ਨੂੰ ਵਧਾਈਆਂ ਗੁਰੂ ਚੇਲੇ ਦੀਆਂ ਇਹਨਾਂ ਨੂੰ ਸਾਂਢਣਾ ਹੋਵੇ ਬਾਜੀਆਂ ਜਿੱਤਣਾ। ਠੀਕ ਹੈ ਜੀ। ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਜੰਟਾ ਮੇਰਾ ਨਾਂ ਜੀ। ਹਾਂਜੀ। ਪਿੰਡ ਮਈਆਂ ਵਾਲਾ ਕਲਾ ਜੀ। ਠੀਕ ਹੈ ਬਾਈ ਜੀ। ਹਾਂਜੀ ਵੀਰੇ। ਹਰਮਨਾਈ ਨਾਂ ਪਿੰਡ ਵੱਡੇ ਮਈਆਂ ਵਾਲਾ ਜੀ ਨਾਲ ਹੀ ਆਏ। ਠੀਕ ਹੈ ਨਾਲ ਹੀ ਆਏ ਬਾਈ ਜੀ। ਅਤੇ ਇਹ ਸੀ ਆਪਣੇ ਪਵਨ ਅਤੇ ਸੱਜਣ ਜਿੰਨੇ ਵੀ ਬਾਈ ਨੇ ਬੁਲਾਏ ਹੋਏ ਸੀਗੇ। ਅਤੇ ਹੁਣ ਆਪਾਂ ਗੱਲਬਾਤ ਕਰਾਂਗੇ ਅਤੇ ਬਾਈ ਜੀ ਦੇ ਨਾਲ ਦੁਬਾਰਾ ਅਤੇ ਬਾਈ ਕੁਲਦੀਪ ਦੇ ਨਾਲ ਜਿਨ੍ਹਾਂ ਨੇ ਚੇਲਾ ਬਣਨਾ ਅਤੇ ਕਰਾਂਗੇ ਗੱਲਬਾਤ ਬਾਈ ਜੀ। ਹਾਂਜੀ। ਅਤੇ ਕਦੋਂ ਮਿਲਾਪ ਹੋਇਆ ਬਾਈ ਜੀ ਨੂੰ ਅਤੇ ਕਿਵੇਂ ਤੁਸੀਂ ਜਾਣਨ ਲੱਗੇ ਹੋ ਬਾਈ ਜੀ ਨੂੰ? ਬਾਈ ਜੀ ਨੂੰ ਅਸੀਂ ਤਾਂ ਇਹਨਾਂ ਦੀਆਂ ਇੰਟਰਵਿਊ ਵੇਖੀਆਂ ਜੀ। ਠੀਕ ਹੈ ਜੀ। ਅਤੇ ਊਂ ਨਹੀਂ ਸੀ ਅਸੀਂ ਬਾਈ ਜੀ ਨੂੰ ਮਿਲੇ।
ਠੀਕ ਹੈ ਜੀ। ਇੰਟਰਵਿਊ ਤੇ ਸਾਨੂੰ ਬਹੁਤ ਵਧੀਆ ਇਹਨਾਂ ਦੀਆਂ ਗੱਲਾਂ ਬਹੁਤ ਫਿੱਟ ਲੱਗੀਆਂ, ਬਹੁਤ ਵਧੀਆ ਗੱਲਾਂ ਲੱਗੀਆਂ, ਬਹੁਤ ਵਧੀਆ ਇਹਨਾਂ ਦੇ ਕਬੂਤਰ ਉੱਡੇ ਤੇ ਸਾਡੇ ਦਿਲ ਚ ਆਇਆ ਵੀ ਅਸੀਂ ਚੇਲਾ ਇਹਨਾਂ ਦੇ ਪੈਣੇ ਆ ਜੀ। ਠੀਕ ਹੈ ਜੀ। ਤੇ ਫਿਰ ਅਸੀਂ ਨੰਬਰ ਬਾਈ ਦਾ ਲੱਭਦੇ ਸੀ, ਨੰਬਰ ਸਾਨੂੰ ਚੈਨਲ ਤੋਂ ਮਿਲਿਆ ਜੀ, ਨੰਬਰ ਤੁਹਾਡੇ ਤੋਂ ਮਿਲਿਆ ਨੰਬਰ ਜੀ, ਤੁਹਾਡੇ ਤੋਂ ਲਿਆ ਨੰਬਰ। ਅਸੀਂ ਬਾਈ ਜੀ ਨਾਲ ਗੱਲ ਕਰਨ ਲੱਗ ਗਏ ਤੇ ਚੱਲ ਗੱਲ ਹੁੰਦੀ ਹੁੰਦੀ ਫਿਰ ਇਹ ਦਿੰਦੇ ਤਾਂ ਜਵਾਬ ਸੀ ਤੇ ਪਰ ਫਿਰ ਮੰਨ ਨਹੀਂ ਗਏ ਅਖੀਰ ਤੇ, ਕਹਿੰਦੇ ਚੱਲ ਆ ਜਾਓ ਤੁਸੀਂ। ਤੇ ਇਕੱਲੀਆਂ ਇੰਟਰਵਿਊਆਂ ਦੇਖ ਕੇ ਬਾਈ ਨਾਲ ਲੱਗਿਆ ਵੀ ਬਾਈ ਨੂੰ ਗੁਰੂ ਬਣਾਉਣਾ ਜਾਂ ਮਤਲਬ ਇਹਨਾਂ ਨੂੰ ਬਾਜੀ ਛੱਡਦਿਆਂ ਵੀ ਦੇਖਿਆ ਕਦੇ? ਨਹੀਂ, ਅਸੀਂ ਲੈਵ ਬਾਜੀ ਤੇ ਦੇਖਦੇ ਹੁੰਦੇ ਸੀਗੇ ਜੀ, ਪਰ ਉੱਥੇ ਬਾਜੀ ਪਿੰਡ ਉਸ ਜਿੱਥੇ ਛੱਡਦੇ ਸੀ ਉੱਥੇ ਜਾ ਕੇ ਨਹੀਂ ਦੇਖਿਆ ਜੀ। ਠੀਕ ਹੈ, ਜਾ ਕੇ ਨਹੀਂ ਦੇਖਿਆ ਵੀ ਮਤਲਬ ਐਂ ਦੇਖਦੇ ਸੀ ਵੀ ਹਾਂ ਚੰਗਾ ਬਾਈ ਪ੍ਰਦਰਸ਼ਨ ਕਰ ਰਿਹਾ ਨਾ। ਹਾਂਜੀ ਹਾਂਜੀ, ਬਹੁਤ ਵਧੀਆ ਕਬੂਤਰ ਉੱਡੇ ਇਹਨਾਂ ਦੇ। ਠੀਕ ਹੈ ਬਾਈ ਜੀ, ਤੇ ਅੱਜ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਬਾਈ ਨੇ ਹਾਂ ਕੀਤੀ ਹੈ ਬਾਈ ਤੁਹਾਨੂੰ? ਹਾਂ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ। ਕਿੰਨੇ ਟਾਈਮ ਤੋਂ ਟਰਾਈ ਕਰੀ ਜਾਂਦੇ ਸੀ ਬਾਈ? ਬਾਈ ਤੋਂ 3-4 ਮਹੀਨੇ ਤੋਂ ਪਹਿਲਾਂ ਟਰਾਈ ਕਰਦੇ ਸੀਗੇ ਜੀ। ਟਰਾਈ ਕਰਦੇ ਸੀਗੇ ਤੇ ਬਾਈ ਨੇ ਫਿਰ ਪਹਿਲਾਂ ਜਵਾਬ ਦਿੱਤਾ ਤੁਹਾਨੂੰ? ਹਾਂਜੀ, ਜਵਾਬ ਦਿੱਤੇ ਜੀ ਇਹਨਾਂ ਦੇ ਮਾਤਾ ਜੀ ਨੇ ਵੀ ਜਵਾਬ ਦਿੱਤੇ ਵੀ ਅਸੀਂ ਚੇਲਾ ਕਿਸੇ ਨੂੰ ਨਹੀਂ ਬਣਾਉਂਦੇ ਤੇ ਫਿਰ ਮੈਂ ਉਹਨਾਂ ਦੇ ਮਾਤਾ ਜੀ ਦਾ ਵੀ ਮਿਹਨਤ ਕੀਤੀ ਵੀ ਮੈਨੂੰ ਤੁਸੀਂ ਚੇਲਾ ਪਹਿਲਾਂ ਪਾ ਲੈਣ ਦਿਓ, ਪਹਿ ਲੈਣ ਦਿਓ ਤੇ ਉਹਦੇ ਚੱਲ ਠੀਕ ਹੈ ਜੀ ਆ ਜਾਓ ਫਿਰ। ਠੀਕ ਹੈ ਬਾਈ, ਫਿਰ ਹਾਂ ਹੋ ਗਈ ਉਹਨਾਂ ਦੀ ਵੀ, ਪਰਿਵਾਰ ਦੀ ਹਾਂ ਹੋ ਗਈ, ਫਿਰ ਸਾਡੇ ਪਰਿਵਾਰ 'ਚ ਵੀ ਕੁਝ ਬਾਈ ਜੀ ਨੇ ਗੱਲਾਂ ਕੀਤੀਆਂ ਤੇ ਸਾਡੇ ਪਰਿਵਾਰ ਨੇ ਵੀ ਹਾਂ ਕੀਤੀ, ਕਈ ਨੇ ਕਿਹਾ ਇਹਨਾਂ ਨੂੰ ਵੀ ਚੇਲਾ ਪਾ ਲਓ ਇਹਨਾਂ ਨੂੰ। ਠੀਕ ਹੈ ਜੀ। ਹਾਂਜੀ ਠੀਕ ਹੈ ਬਾਈ ਜੀ, ਅਤੇ ਬਾਕੀ ਕੁਲਦੀਪ ਬਾਈ ਜੀ ਹੁਣ ਆਪਾਂ ਰਸਮ ਸ਼ੁਰੂ ਕਰਾਂਗੇ। ਠੀਕ ਹੈ ਜੀ, ਜੋ ਗੁਰੂ ਚੇਲੇ ਦੀ ਆ ਅਤੇ ਹਰਦੀਪ ਬਾਈ ਜੀ, ਠੀਕ ਹੈ ਸਟਾਰਟ ਕਰੀਏ। ਆਜੋ ਬਾਈ, ਆਜੋ ਆਜੋ ਬਾਈ, ਸਾਰੀ ਆਜੋ ਕੋਈ ਗੱਲ ਨਹੀਂ। ਤੇ ਬਾਕੀ ਬਾਈ ਜੀ ਹਾਂ ਸਾਰਾ ਕੁਛ। ਹਾਂਜੀ ਹਾਂਜੀ, ਤੇ ਬਾਕੀ ਹੁਣ ਰਸਮ ਸਟਾਰਟ ਹੋਣ ਲੱਗੀ ਹੈ ਬਾਈ ਜੀ, ਜੋ ਗੁਰੂ ਚੇਲੇ ਦੀ ਰਸਮ ਆ ਅਤੇ ਸ਼ੁਰੂ ਤੋਂ ਚੱਲਦੀ ਆ ਰਹੀ ਹੈ ਹੈ ਨਾ। ਅਤੇ ਹੁਣ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ, ਜੋ ਰਸਮ ਆ ਇਹਦੇ ਵਿੱਚ ਜੋ ਵੀ ਬਾਈ ਨੇ ਵਿਸ਼ੇਸ਼ ਸਨਮਾਨ ਬਾਈ ਨੂੰ ਕਰਨਾ, ਜੋ ਮਾਣ ਤਾਨ ਜੋ ਹੁੰਦਾ ਨਾ ਗੁਰੂ ਦਾ, ਉਹਦੇ ਵਿੱਚ ਕੀ ਗੱਲਬਾਤ ਹੋਣੀ ਆ ਉਹਦੇ ਨਾਲ ਆਪਾਂ ਗੱਲਬਾਤ ਕਰਾਂਗੇ ਬਾਈ ਕੁਲਦੀਪ ਜੀ ਨਾਲ। ਬਾਈ ਕੁਲਦੀਪ ਜੀ ਦੱਸਿਓ ਬਾਈ ਹੈ ਨਾ, ਜੋ ਆਪਾਂ ਵਿਸ਼ੇਸ਼ ਸਨਮਾਨ ਬਾਈ ਜੀ ਨੂੰ ਕਰਨਾ ਅਤੇ ਕਿਸ ਹਿਸਾਬ ਨਾਲ ਬਾਈ ਨੂੰ ਪਿਆਰ ਸਤਿਕਾਰ ਦੇ ਰਹੇ ਹੋ ਤੁਸੀਂ? ਅਸੀਂ ਬਾਈ ਜੀ ਨੂੰ ਵੀ ਜਿਹੜਾ ਆਪਣਾ ਬਣਦਾ ਹੁੰਦਾ ਗੁਰੂ ਚੇਲੇ ਦਾ, ਹਾਂਜੀ ਹਾਂਜੀ, ਗੁਰੂ ਨੂੰ ਜੋ ਕੁਝ ਦੇਣਾ, ਪੱਗ ਦੇਣੀ ਆ, ਲੀੜੇ ਕੱਪੜੇ ਦੇਣੇ ਆ ਜੀ, ਹਾਂਜੀ, ਅਤੇ ਨਾਲ ਅਸੀਂ ਬੋਲਟ ਮੋਟਰਸਾਈਕਲ ਦਾ ਅੱਜ ਨਗਦ ਰਾਸ਼ੀ ਦੇ ਕੇ ਜਾਣੀ ਆ ਜੀ। ਬੋਲਟ ਮੋਟਰਸਾਈਕਲ? ਹਾਂਜੀ ਠੀਕ ਹੈ ਬਾਈ ਜੀ। ਹਾਂਜੀ, ਉਹ ਆਪਦੀ ਮਰਜ਼ੀ ਨਾਲ ਜਦੋਂ ਮਰਜ਼ੀ ਕਢਾ ਲੈਣੀ ਜੀ। ਠੀਕ ਹੈ ਬਾਈ ਜੀ। ਅਤੇ ਬਾਕੀ ਗੱਲ ਬਾਈ ਜੀ ਨੇ ਕਿਵੇਂ ਗੱਲਬਾਤ ਹੋਈ ਬੁਲਟ ਦੀ, ਕਿ ਤੁਹਾਡਾ ਆਪਦਾ ਮਨ ਕੀਤਾ ਵੀ ਬੁਲਟ ਦੇਣਾ ਸੀ ਬਾਈ ਨੂੰ? ਹਾਂਜੀ, ਬਾਈ ਨੇ ਮੰਗਿਆ ਨਹੀਂ ਸੀਗਾ, ਅਸੀਂ ਆਪਦੇ ਵੱਲੋਂ ਹੀ ਦੇਣ ਲੱਗੇ। ਠੀਕ ਹੈ, ਬਹੁਤ ਵਧੀਆ ਗੱਲ ਆ ਬਾਈ ਜੀ। ਸਭ ਤੋਂ ਵਧੀਆ ਗੱਲ ਮੈਨੂੰ ਹਰਦੀਪ ਬਾਈ ਦੀ ਪਹਿਲਾਂ ਵੀ ਲੱਗੀ, ਬਾਈ ਨੇ ਕਿਹਾ ਸੀਗਾ ਜੇ ਕੋਈ ਕੁਝ ਦੇ ਕੇ ਜਾਊਗਾ ਤਾਂ ਮੈਂ ਉਹਨੂੰ ਦੁੱਗਣਾ ਹੀ ਮੋੜੂੰਗਾ, ਯਾਨੀ ਕਿ ਇੱਕ ਗੁਰੂ ਦੀ ਗੱਲ ਆ, ਬਹੁਤ ਵਧੀਆ ਗੱਲ ਲੱਗੀ ਸੀ। ਅਤੇ ਕਰੀਏ ਬਾਈ ਜੀ ਰਸਮ ਸ਼ੁਰੂ, ਅਤੇ ਬਾਈ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ ਹਰਦੀਪ ਬਾਈ ਜੀ ਨਾਲ। ਹਾਂ ਹਰਦੀਪ ਬਾਈ ਜੀ, ਕਿੱਦਾਂ ਲੱਗ ਰਿਹਾ ਬਾਈ ਜੀ ਅੱਜ? ਅਤੇ ਚੇਲਾ ਬਣਨ ਆ ਰਿਹਾ ਅਤੇ ਤੁਸੀਂ ਮੈਨੂੰ ਕਹਿ ਰਹੇ ਸੀ ਵੀ ਚੇਲਾ ਆਪਾਂ ਕੋਈ ਮਨਾਉਣਾ ਨਹੀਂ ਜਲਦੀ ਜਲਦੀ, ਇਹਨਾਂ ਦੇ ਵਿੱਚ ਕੀ ਦੇਖਿਆ ਤੁਸੀਂ? ਇਹ ਯਾਰ ਭਰਾ, ਆਪਾਂ ਨੂੰ ਨਾ 3-4 ਮਹੀਨੇ ਤੋਂ ਫੋਨ ਕਰਦਾ ਸੀਗਾ ਬਾਈ, ਤੇ ਕਹਿੰਦਾ ਯਾਰ ਚੇਲਾ ਪਾਉਣਾ। ਮੈਂ ਇਹਨੂੰ ਕਿਹਾ ਮੈਂ ਤੂੰ ਕੰਮ ਕੁੰਮ ਕੋਈ ਵਧੀਆ ਤੋਰ ਲਾ ਨਾ, ਕੀ ਹੈ ਇਹਨਾਂ 'ਚ, ਬਿਲਕੁਲ ਪੁੱਛ ਵੀ ਲਿਓ ਚਾਹੇ ਜਦੋਂ ਮਰਜ਼ੀ ਪੁੱਛ ਲਿਓ। ਅਤੇ ਮੈਂ ਯਾਰ ਆਪਾਂ ਇੰਨੇ ਜੋਗਰੇ ਹੈ ਨਹੀਂ, ਇਹਨੇ ਯਾਰ ਆਪਣਾ ਮੁੰਡਾ ਗਾ ਸੂਬਾ ਭੋਡੀਪੁਰ ਦਾ, ਉਹਨੇ ਵੀ ਫੋਨ ਕੀਤਾ ਅਤੇ ਹੋਰ ਵੀ ਭਰਾਵਾਂ ਨੇ ਫੋਨ ਕੀਤੇ, ਅਤੇ ਫਿਰ ਮੈਂ ਇਹਨੂੰ ਕਹੀਤਾ ਅਤੇ ਮੈਨੂੰ ਨਹੀਂ ਸੀਗਾ ਪਤਾ ਵੀ ਇਹਨੇ ਐਡਾ ਵੱਡਾ ਜਗਾੜ ਜਿਹਾ ਕਰਨਾ ਯਾਰ। ਤੇ ਬਾਕੀ ਸਿਰੇ ਭਰਾਵਾਂ ਨਾਲ ਹੀ ਆ ਕੁਝ ਯਾਰ, ਅਸੀਂ ਨਾ ਭਰਾ ਇਹ ਦੀਆਂ ਗੱਲਾਂ ਤੋਂ ਯਾਰ ਸ਼ਰਮ ਜੀ ਮੰਨਦੇ। ਬਿਲਕੁਲ ਬਿਲਕੁਲ ਬਾਈ, ਤੁਸੀਂ ਪਹਿਲਾਂ ਵੀ ਗੱਲ ਕਰੀ ਆ, ਜ਼ਿਕਰ ਕਰਿਆ ਇਸ ਗੱਲ ਦਾ ਕਿ ਮੈਂ ਚੇਲਾ ਤਾਂ ਕਿਸੇ ਨੂੰ ਆਹ ਮੁੰਡੇ ਬਣਾਏ ਸੀਗੇ ਆਪਾਂ ਬਾਈ, ਕਹਿ ਕੇ ਬਣਾਏ ਹੈਗੇ, 8 ਮਹੀਨੇ ਹੋਏ ਹੈਗੇ, ਅਤੇ ਆਹ ਖੜੇ ਹੈਗੇ, ਐਂ ਮੰਨ ਲਾ ਵੀ ਇਹਨਾਂ ਨੂੰ ਜਿੰਨੇ ਵੀ ਇਹਨਾਂ ਤੋਂ ਕੁਛ ਵੀ ਲੈਤਾ ਦੁੱਗਣੇ ਤਿੱਗਣੇ ਕਰਕੇ ਇਹਨਾਂ ਨੂੰ ਜਿਤਾਏ ਆ। ਠੀਕ ਹੈ ਬਾਈ ਜੀ, ਕਿਉਂ ਬਾਈ? ਹਾਂਜੀ ਹਾਂਜੀ, ਮੋੜੇ ਆ ਜੀ। ਠੀਕ ਹੈ ਠੀਕ ਹੈ, ਜਿੰਨੀਆਂ ਬਾਈਆਂ ਛੱਡੀਆਂ ਸੀ ਉਹਨਾਂ 'ਚ ਵਿੰਨਾ ਰਹੇ ਹਾਂ ਜੀ। ਠੀਕ ਹੈ, ਜਿਹੜੀਆਂ 5-6 ਬਾਈਆਂ ਤੁਹਾਨੂੰ ਅੱਗੇ ਵੀ ਮੈਂ ਦੱਸ ਕੇ ਟਾਈਮ ਮਗਰ ਸ਼ਹਿਰ ਦੇ ਕਬੂਤਰ ਲੱਗੇ ਸੀਗੇ ਜੀ, ਉਹ ਮਗਰਲੇ ਬਾਈ ਟਾਈਮ 'ਚ ਯਾਨੀ ਕਿ ਪਿੱਛੇ ਹਟ ਜਾਂਦੇ ਸੀ। ਠੀਕ ਹੈ ਜੀ, ਅਤੇ ਜਿਹੜੇ ਪਿੰਡ ਵਾਲੇ ਸੀ 12-13 ਬਾਈਆਂ ਅਸੀਂ ਜਿੱਤੇ ਹਾਂ ਜੀ। ਠੀਕ ਹੈ ਠੀਕ ਹੈ ਬਾਈ, ਬਹੁਤ ਵਧੀਆ ਖੇਡ ਆ ਬਾਈ। ਠੀਕ ਹੈ ਬਾਈ ਜੀ, ਅਤੇ ਬਾਕੀ ਕਰੋ ਰਸਮ ਸਟਾਰਟ ਬਾਈ ਜੀ ਹੈ ਨਾ। ਅਤੇ ਬਾਕੀ ਬਾਈ ਜੀ ਸਰੋਪਿਆਂ ਨਾਲ ਬਾਈ ਸਾਰੇ ਵੀਰਾਂ ਦਾ ਮਾਣ ਸਨਮਾਨ ਕਰਨ ਲੱਗੇ ਆ। ਕੁਲਦੀਪ ਬਾਈ ਜੀ, ਜੋ ਪਿਆਰ ਸਤਿਕਾਰ ਬਾਈ ਵੱਲੋਂ ਦਿੱਤਾ ਜਾ ਰਿਹਾ, ਅਤੇ ਬਾਈ ਦਾ ਬਹੁਤ ਬਹੁਤ ਧੰਨਵਾਦ, ਅਤੇ ਬਹੁਤ ਬਹੁਤ ਮੁਬਾਰਕਾਂ ਬਾਈ ਹਰਦੀਪ ਨੂੰ ਅਤੇ ਬਾਈ ਕੁਲਦੀਪ ਨੂੰ, ਅਤੇ ਵਾਹਿਗੁਰੂ ਇਹਨਾਂ ਦੀ ਜੋੜੀ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਜਿੱਦਾਂ ਬਾਈ ਨੇ ਕੌਣੀ ਵਾਲੇ ਵੀਰ ਨੂੰ ਚੜ੍ਹਦੀ ਕਲਾ ਵਿੱਚ ਰੱਖਿਆ, ਅਤੇ ਇਸ ਵੀਰ ਨੂੰ ਵੀ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ, ਅਤੇ ਪਿਆਰ ਸਤਿਕਾਰ ਇਸੇ ਤਰ੍ਹਾਂ ਬਣਿਆ ਰਹੇ। ਅਤੇ ਹੁਣ ਕੁਲਦੀਪ ਬਾਈ ਜੀ ਵੱਲੋਂ ਸਾਰੇ ਵੀਰਾਂ ਨੂੰ ਪਿਆਰ ਸਤਿਕਾਰ ਵਜੋਂ ਸਰੋਪਾ, ਜੋ ਕਿ ਆਪਣੇ ਗੁਰੂ ਜੀ ਦੀ ਦੇਣ ਆ, ਅਤੇ ਬਾਈ ਜੀ ਸਭ ਨੂੰ ਦੇ ਰਹੇ ਨੇ ਇੱਕ ਨਿਸ਼ਾਨੀ।
ਤੇ ਕਬੂਤਰਬਾਜ਼ੀ ਦੀਆਂ ਗੱਲਾਂ ਹਮੇਸ਼ਾ ਚੱਲਦੀਆਂ ਆਉਂਦੀਆਂ ਜਦੋਂ ਵੀ ਜੁੜਦੇ ਆ ਤੇ ਬਹੁਤ ਕੁਝ ਬਾਈਆਂ ਤੋਂ ਗੱਲਾਂ ਸੁਣਨ ਨੂੰ ਮਿਲੀਆਂ ਨੇ ਤੇ ਜਿਵੇਂ ਕਿ ਬਾਈ ਨਾਜੂ ਪੀਰਕੋਟ ਨੇ ਬਹੁਤ ਗੱਲਾਂ ਕਰੀਆਂ ਆਪਣੇ ਬੱਚੀ ਬਾਈ ਨੇ ਕੌਣੀ ਵਾਲੀ ਬਾਈ ਨੇ ਤੇ ਹੋਰ ਸਾਰੇ ਵੀਰਾਂ ਨੇ ਜਿਵੇਂ ਗੱਲਾਂ ਕਰੀਆਂ ਤੇ ਬਹੁਤ ਹੀ ਚੰਗਾ ਲੱਗਿਆ ਤੇ ਹੁਣ ਬਾਈ ਜੀ ਜੋ ਰਸਮ ਜਿੱਦਾਂ ਹੁੰਦੀ ਹੈ ਵੀਰੇ ਤੇ ਉਸ ਲਈ ਕੁਲਦੀਪ ਬਾਈ ਜੀ ਅੱਗੇ ਵੱਧ ਰਹੇ ਨੇ ਤੇ ਬਹੁਤ ਬਹੁਤ ਧੰਨਵਾਦ ਕੁਲਦੀਪ ਬਾਈ ਜੀ ਦਾ ਜੋ ਇੰਨਾ ਮਾਣ ਸਨਮਾਨ ਦਿੱਤਾ ਸਤਿਕਾਰ ਦਿੱਤਾ ਬਾਈ ਬਾਈ ਦਾ ਬਹੁਤ ਬਹੁਤ ਧੰਨਵਾਦ ਤੇ ਬਾਕੀ ਅਗਲੀ ਰਸਮ ਜੋ ਤੇ ਪੱਗ ਦੀ ਰਸਮ ਬਾਈ ਜੀ ਕੁਲਦੀਪ ਬਾਈ ਵੱਲੋਂ ਜੋ ਕਿ ਪਿਆਰ ਸਤਿਕਾਰ ਬਾਈ ਜੀ ਜੋ ਕਿ ਹਮੇਸ਼ਾ ਤੋਂ ਚੱਲਦਾ ਆਇਆ ਬਾਈ ਜੀ ਹੈ ਨਾ ਅਤੇ ਉਹ ਪਿਆਰ ਸਤਿਕਾਰ ਪੱਗ ਦਾ ਬਾਈ ਜੀ ਹੈ ਨਾ ਅਤੇ ਹੁਣ ਨਾਲ ਹੀ ਆਪਾਂ ਮੂੰਹ ਮਿੱਠਾ ਬਾਈ ਜੀ ਅਤੇ ਨਾਲ ਹਾਰ ਹੈ ਨਾ ਅਤੇ ਲੱਡੂਆਂ ਨਾਲ ਬਾਈ ਜੀ ਮੂੰਹ ਮਿੱਠਾ ਕਰਾਉਣ ਲੱਗੇ ਆ ਅਤੇ ਇਸੇ ਤਰ੍ਹਾਂ ਇਹਨਾਂ ਵਿੱਚ ਮਿੱਠ ਤਾਂ ਬਣੀ ਰਹੇ ਬਾਈ ਜੀ ਅਤੇ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਦੋਵੇਂ ਭਰਾਵਾਂ ਨੂੰ ਅਤੇ ਹੁਣ ਹਾਂ ਸਨਮਾਨ ਕਰ ਅਤੇ ਕੱਪ ਨਾਲ ਸਨਮਾਨ ਬਾਈ ਜੀ ਦਾ ਅਤੇ ਨਾਲ ਬਾਈ ਜਿਵੇਂ ਬੁਲਟ ਲਈ ਨਗਦ ਰਾਸੀ ਅਤੇ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਕੁਲਦੀਪ ਬਾਈ ਨੂੰ ਖਾਸ ਕਰ ਕਿਉਂਕਿ ਅੱਜ ਬੜੀਆਂ ਉਮੀਦਾਂ ਲੈ ਕੇ ਬਾਈ ਆਇਆ ਅਤੇ ਹਰਦੀਪ ਬਾਈ ਉਹ ਉਮੀਦਾਂ 'ਤੇ ਖਰਾ ਉਤਰੇ ਅਤੇ ਬਹੁਤ ਬਹੁਤ ਮੁਬਾਰਕਾਂ ਹਰਦੀਪ ਬਾਈ ਨੂੰ ਠੀਕ ਹੈ ਅਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਅੱਜ ਪੁੱਜੇ ਆ ਅਤੇ ਬਾਕੀ ਬਾਈ ਹਰਦੀਪ ਨਾਲ ਗੱਲ ਕਰਾਂਗੇ ਅਤੇ ਬਾਈ ਜੀ ਧੰਨਵਾਦ ਸਾਰਿਆਂ ਦਾ ਕਰ ਦਿਉ ਅਤੇ ਬਾਈ ਜੀ ਆਪਣੇ ਘਰ ਆਉਣ 'ਤੇ ਸਾਰਿਆਂ ਦਾ ਵੀਰਾਂ ਦਾ ਧੰਨਵਾਦ ਨਾਜੂ ਭਰਾ ਦਾ ਆਪਣਾ ਬੱਚੀ ਅਗਲ ਗਿਆ ਹੈਗਾ ਅਤੇ ਜੁੱਗੂ ਕੌਣੀ ਅਤੇ ਦੀਪ ਕੌਣੀ ਉਹ ਮੁੰਡੇ ਰਹਿ ਗਏ ਆ ਦੋ ਅਤੇ ਫੌਜੀ ਬਾਈ ਹੈਗਾ ਇਹ ਲੰਮਾ ਜੱਟਪੁਰਾ ਇਹਨਾਂ ਦਾ ਬਾਈ ਜੀ ਬਹੁਤ ਬਹੁਤ ਧੰਨਵਾਦ ਇੱਕ ਆਪਣਾ ਨਹੀਆਂ ਵਾਲਾ ਮਹੀਆਂ ਵਾਲਾ ਹਾਂ ਮਹੀਆਂ ਵਾਲੇ ਤੋਂ ਵੀਰ ਹੈ ਅਤੇ ਸਾਰਿਆਂ ਦਾ ਯਾਰ ਤਾਂ ਇਹ ਚਲੋ ਧੰਨਵਾਦ ਕਰ ਦਿਆਂਗੇ ਅਤੇ ਇੱਕ ਬਾਈ ਆਪਣਾ ਭਰਾ ਯਾਰ ਗੱਗੀ ਇਹਦਾ ਲੈਬ ਵਾਲੇ ਦਾ ਬਹੁਤ ਸੋਹਣੀ ਲੈਬ ਚਲਾਉਂਦਾ ਗਾ ਬਾਜ਼ੀਆਂ 'ਤੇ ਸਪੋਰਟ ਕਰਿਆ ਕਰੋ ਯਾਰ ਵੀਰ ਦੀ ਅਤੇ ਨਾਜੂ ਨੂੰ ਭਰਾ ਯਾਰ ਆਪਾਂ ਪਰਸੋਂ ਮਾੜਾ ਜਿਹਾ ਗਿਆ ਸੀਗਾ ਅਤੇ ਥੋੜ੍ਹੇ ਜਿਹੇ ਸੱਦੇ 'ਤੇ ਆਪਣੇ ਘਰ ਪਹੁੰਚਿਆ ਕਿ ਨਾਜੂ ਹੋ ਗਿਆ ਇਹ ਹੋ ਗਿਆ ਅਤੇ ਆਪਣੇ ਭਰਾ ਹੀ ਆ ਯਾਰ ਬਾਈ ਸਾਰੇ ਇਕੱਠੇ ਹੀ ਰਹਿੰਦੇ ਗੇ ਅਤੇ ਇਕੱਠੀਆਂ ਹੀ ਬਾਜ਼ੀਆਂ ਛੱਡਦੇ ਹਾਂ ਅਤੇ ਬਹੁਤ ਵਧੀਆ ਇਨਸਾਨ ਆ ਅਤੇ ਸਾਰਿਆਂ ਦਾ ਯਾਰ ਬਾਈ ਜੀ ਧੰਨਵਾਦ ਇਹ ਆਪਣਾ ਬਾਈ ਜੀ ਤਰਲੋਚਨ ਮਾਸੀ ਗਏ ਹਰਦੀਪ ਮਾਸੀ ਗਏ ਡੇਖਾ ਵਾਲਾ ਇਹ ਬਾਈ ਜੀ ਆਪਣਾ ਸਾਡਾ ਚੇਲਾ ਬਣ ਕੇ ਜਾਂਦਾ ਅੱਜ ਅਤੇ ਸਾਰੇ ਭਰਾਵਾਂ ਨੂੰ ਯਾਰ ਹੋਰਾਂ ਨੂੰ ਧੰਨਵਾਦ ਜਿਹੜੇ ਆਪਣੇ ਵੀਰਾਂ ਤੋਂ ਯਾਰ ਨਹੀਂ ਪਹੁੰਚਿਆ ਗਿਆ ਬੇਕੀ ਹਿੰਮਤਪੁਰਾ ਪਿੰਦਰ ਹਿੰਮਤਪੁਰਾ ਅਤੇ ਆਪਣਾ ਦੁੱਲਾ ਚੰਨ ਨਾਲ ਆਪਣਾ ਚੇਲਾ ਹੀ ਹੈਗਾ ਬਹੁਤ ਤਗੜੀਆਂ ਬਾਜ਼ੀਆਂ ਜਿੱਤਿਆ ਗਿਆ ਐਤਕੀ ਉਹ ਵੀ ਅਤੇ ਬਹੁਤ ਬਹੁਤ ਬਾਈ ਜੀ ਧੰਨਵਾਦ ਅਤੇ ਬਹੁਤ ਬਹੁਤ ਧੰਨਵਾਦ ਬਾਈ ਹਰਦੀਪ ਦਾ ਵੀ ਜਿਨ੍ਹਾਂ ਨੇ ਸੱਦਾ ਪੱਤਰ ਦਿੱਤਾ ਬਾਈ ਜੀ ਅਤੇ ਸਾਰੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਅਤੇ ਕੁਲਦੀਪ ਬਾਈ ਜੀ ਨੂੰ ਫਿਰ ਤੋਂ ਬਹੁਤ ਮੁਬਾਰਕਾਂ ਬਾਈ ਜੀ ਕੁਲਦੀਪ ਜੀ ਅਤੇ ਵਾਹਿਗੁਰੂ ਜੀ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਆ ਜਾਓ ਜੀ ਨੇੜੇ ਆ ਜਾਓ ਇੱਕ ਪਿਆਰ ਦੀ ਜੱਫੀ ਅਤੇ ਸਤਿਕਾਰ ਬਾਈ ਹੈ ਨਾ ਕਰ ਦਿਓ ਬਈ ਫੋਟੋ ਅਤੇ ਬਹੁਤ ਬਹੁਤ ਧੰਨਵਾਦ ਬਾਈ ਸੀ ਸਾਰੇ ਵੀਰਾਂ ਦਾ ਦੁਬਾਰਾ ਤੋਂ ਫਿਰ ਬਾਈ ਹਰਦੀਪ ਵੱਲੋਂ ਅਤੇ ਨਾਲ ਹੀ ਬਾਈ ਜੀ ਧੰਨਵਾਦ ਸਾਰੇ ਹੀ ਦਰਸ਼ਕ ਵੀਰਾਂ ਦਾ ਜਿੰਨੇ ਸਾਡੇ ਚੈਨਲ ਨਾਲ ਜੁੜੇ ਹੋਏ ਆ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਪਿਆਰ ਦਿਓ ਬਾਈ ਜੀ ਅਤੇ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।